रही है? जवान हारने के लिए तैयार है। एक क्रिकेट टीम दे विच कितने प्लेयर्स होंगे? मेरे पहले मेरे पहले था आपको भी पता है मेरा पहले था। अच्छा कोई ठेठ पंजाबी वर्ड तुसी सीखे? मुझे औखा पता है, मैं हौली हौली सीख रही हूं। मैं पहले ही औखा सीखा फिर औखा। टाइम टाइम दी गल है यार, टाइम टाइम दी गल है यार। सत श्री अकाल जी, टाइम टाइम दी गल विच तुहाडा सारयां दा स्वागत है। अज साडे शो दे विच बतौर कंटेस्टेंट पहुंचे है जी एनी हाउ मिट्टी पाओ दी टीम। सो प्लीज वेलकम हरीश वर्मा, अमायरा दस्तूर एंड जनजोत सिंह। और बस सब कुछ है। नर्वस नर्वस तो होंगे ही है जी, बट एक्साइटमेंट ज़्यादा है जी। ठीक है जी, तो थोड़े इन्हों इमोशंस होर इमोशंस ऐड करने लिए अज तुहानू असीं इत्थे बुलाया, क्योंकि अज असीं टाइम टाइम की गल सोचियो होने वाली तुहाडा कराउण लगे सी मुकाबला, साढ़े एक सरप्राइजिंग गिफ्ट है पर वास्ते। तो देखते हैं जी अज कौन मल्ला मारदा साढ़े शो दे विच। रेडी हो जी गेम ले? बिल्कुल ठीक। तो मैं थोड़ा सारे रिक्वेस्ट करूंगी तुसी प्लीज साडे लाल महाराज जी के सामने जाके विराजमान हो जाओ जी। सब तो पहला तो मैं थोड़ा शो के फॉरमेट समझा दिनी हाँ कि साडे शो का फॉरमेट की है। इस शो के टोटल 20 सवाल पूछे जाएंगे, पहले 8 सवाल 5 पॉइंट्स ईच, दूसरे 8 सवाल 10 पॉइंट्स ईच, तो अखीरले 4 सवाल 20 पॉइंट्स ईच। ठीक है जी। यार मैं तो मैथ में फेल हो गई, तो कितने पॉइंट्स होते हैं? नहीं असी मैथ का हिसाब किताब अच्छा आप ही तो वो आ गया फॉर्मेट। अच्छा हाँ जी, तो हुण मैं तुहानू शो दे रूल्स नाल रूबरू करवा देनी आ। इस शो दे विच टोटल 4 रूल ने। पहला रूल, आंसर देने लिए बजर दबना कंपलसरी। शो का दूसरा रूल, जिहड़ा पहला बजर प्रेस करेगा पहला जवाब देने का मौका भी उसे ही मिलेगा। शो का तीसरा रूल, इस शो च सिर्फ दो ही मौके दिए जाएंगे, पहला मौका जो पहला बजर दबाएगा, दूसरा मौका जो सैकेंड से बजर दबाएगा। तो शो का अखीरला तो फोर्थ रूल, मेरा सवाल खत्म होने तो पहला जो कोई भी बजर दबाता है एक्साइटमेंट जाके तो वह उस टाइम पर सवाल चो आउट हो जाएगा। इसलिए तुहानू मेरा सवाल पहला पूरा सुनना पेगा, फिर तुसी जो तुहानू लगता है कि ऑप्शन चाहते हो कि हाँ तुहानू दसे जाण तो फिर तुसी जवाब दोगे, तो तुसी आराम नाल जवाब दे सकदे। जे तुहाडा सवाल सुनते ही अद्ध विचकार ही किसी ने बजर दबाया तो मतलब तो ज्यादा इंटेलीजेंट है, उन्हें तो ज्यादा मौका देना चाहिए। हां, I agree with that। वही तो जवाब पता है, ज्यादा एक्साइटमेंट जाके जो तुसी बजर दबता तो तुसी उस सवाल चो आउट हो जाओगे। ओके जी, गेम शुरू करिए। हाँ जी हाँ जी, जवान हारने के लिए तैयार है। हुण है साडा पहला राउंड नॉन फिल्मी क्विज, एदे विच तुहानू 8 सवाल पूछे जाणगे ते हर सही जवाब ते तुहानू 5 पॉइंट्स मिलेंगे। ठीक है जी, रेडी हो? पहला सवाल, ग्लोबल वार्मिंग लई इन्हां विचों केड़ी गैस रिस्पोंसिबल है? तुहाडे ऑप्शनस ने, बजर दब सकदे हो, तुहाडे ऑप्शनस ने मीथेन, नाइट्रस ऑक्साइड या कार्बन डाइऑक्साइड। कार्बन डाइऑक्साइड। बिल्कुल सही जवाब, तुसी पहला बजर दब। ओके, कल 11 बजे चंडीगढ़ पहुंच गए थे तो फाइन। बिल्कुल सही जवाब ते पहले जवाब नाल ही तुसी 5 पॉइंट्स तुहाडे खाते विच पवा रहे हो। थैंक यू सो मच, थैंक यू, वेरी गुड। हमारा जी थैंक यू। अच्छा, मैं एवें लोकां नूं कहना रहा, मुझे अभी समझ में आया। चलो चलो है भाई, मैं एवें लोकां नूं कहना रहा मैं केमिस्ट्री तेज सी। नहीं मैंने सारे हाँ मैं केमिस्ट्री बहुत ऐसी, हाइड्रोजन हीलियम लिथियम ब्रिलियम ब्रोन कार्बन नाइट्रोजन ऑक्सीजन फ्लोरीन नियॉन, मैंने सारे याद है पर नंबर वो लगे ना प्रैक्टिकली। टाइम टाइम दी गल है यार, टाइम टाइम दी गल है यार। बिल्कुल जी, ते आप अगले सवाल वाल बढ़ते हैं। ਇਹਨਾਂ ਵਿੱਚੋਂ ਕਿਹੜਾ ਮੈਟਲ ਹੈ ਜੋ ਰੂਮ ਟੈਂਪਰੇਚਰ ਤੇ ਲਿਕੁਇਡ ਫਾਰਮ ਚ ਆ ਜਾਂਦਾ? ਮਰਕਿਊਰੀ। ਓ ਵਾਓ, ਅੱਜ ਤੂੰ ਪਹਿਲਾਂ ਬੋਲਤਾ? ਨਹੀਂ, ਸਵਾਲ ਖਤਮ ਹੋਣ ਤੋਂ ਬਾਅਦ। ਨਹੀਂ, ਸਵਾਲ ਖਤਮ ਹੋਣ ਤੋਂ ਬਾਅਦ ਬੋਲਿਆ। ਵੈਰੀ ਗੁੱਡ ਅਮਾਇਰਾ ਜੀ, ਵੈਰੀ ਗੁੱਡ। ਨਾਨ ਮੈਡੀਕਲ, ਮੈਂ ਵੀ ਸਕੂਲ ਗਈ ਹੂੰ। ਬਸ ਇਹ ਸਪਿਰਿਟ ਚਾਹੀਦੀ ਹੈ ਤੇ ਇਹਦੇ ਨਾਲ ਹੀ 5 ਪੁਆਇੰਟਸ। ਪਸ਼ੀਨਾ ਵੀ ਆ ਰਿਹਾ ਹੈ। ਡਾਇਰੈਕਟਰ ਤੇ ਐਕਟਰ ਜਿੱਤਣ, ਹੋਰ ਡਾਇਰੈਕਟਰ ਨੂੰ ਕੀ ਚਾਹੀਦਾ? ਹੋਰ ਦੱਸੋ ਕੀ ਚਾਹੀਦਾ? ਨਾਈਸ ਕਵਰ ਅਪ, ਨਾਈਸ ਕਵਰ ਅਪ। चलो जी, अगला सवाल, सुनामी किस भाषा का वर्ड है? थोड़े ऑप्शन, उर्दू, फ्रेंच या जापनीज़? जापनीज़। वेरी गुड, वेरी गुड। अगला सवाल फिर थोड़ी स्क्रीन पे होएगा। अच्छा, ऐसे तो एक कलर दिखाया जाऊंगा,
ਤੁਸੀਂ ਉਸ ਕਲਾ ਦੇ ਪੰਜ ਨੈਚੁਰਲ ਆਬਜੈਕਟ ਦੱਸਣੇ ਨੇ ਬਟ ਇਹ ਜਵਾਬ ਦੇਣ ਲਈ ਤੁਹਾਨੂੰ 30 ਸੈਕਿੰਡ ਮਿਲਣਗੇ ਤੇ ਇਹ ਸਿਰਫ ਇੱਕੋ ਹੀ ਪਰਸਨ ਖੇਡ ਸਕਦਾ ਜਿਹੜਾ ਫਸਟ ਤੇ ਬਜ਼ਰ ਦਬਾਏਗਾ ਠੀਕ ਹੈ ਜੀ ਤੇ ਮੈਂ ਟਾਈਮਰ ਸੈੱਟ ਕਰ ਲਾਂ ਤੇ ਤੁਹਾਡਾ ਉਹ ਕਲਰ ਹੈ ਹਾਂਜੀ ਅਮੈਰਾ ਗ੍ਰਾਸ ਪਲਾਂਟਸ ਟ੍ਰੀਜ਼ छोटा पेड़ बड़ा पेड़ छोटा पेड़ बड़ा पेड़ नहीं लंबी ग्रास लाइम नींबू नींबू और यूके की ग्रास और वो कनाडा की ग्रास मुंबई की ग्रास लोखंडवाला की ग्रास फ्लावर्स वेरी गुड हरे रंग हो गए हरे रंग के फ्लावर्स ऑफ कोर्स हरे रंग के फ्लावर्स होते हैं होते हैं रियली वेरी गुड बिल्कुल बहुत एंजाइटी हो रही है अभी सर जी वेरी गुड अमायरा जी वेरी गुड ऐसे दे नाली 5 पॉइंट्स अगला सवाल दुनिया के सब तो वद पिरामिड्स कितने ਤੁਹਾਡੇ ਆਪਸ਼ਨਸ ਨੇ ਪਹਿਲਾਂ ਜਿਵੇਂ ਉਹਨਾਂ ਨੇ ਬਜ਼ਰ ਦੱਬਿਆ ਯਾਰ ਨਹੀਂ ਯਾਰ ਮੈਨੇ ਮੇਰਾ ਦੱਬਿਆ ਨਾ ਪਹਿਲੇ ਮੈਨੇ ਮੇਰਾ ਦੱਬਿਆ ਪਹਿਲੇ ਮੈਂ ਤਾਂ ਉਹਨਾਂ ਨੇ ਦੱਬਿਆ ਫਿਰ ਤੁਹਾਡਾ ਤੇ ਆਪਸ਼ਨਸ ਨੇ ਦੈਟਸ ਬੈਡ ਧਿਆਨ ਨਾਲ ਸੁਣੋ ਆਪਸ਼ਨਸ ਮੈਕਸੀਕੋ ਸੁਡਾਨ ਜਾਂ ਇਜੀਪਟ ਇਜੀਪਟ ਗਲਤ ਜਵਾਬ ਜੋਲੀ ਯੈਸ ਹਾਂਜੀ ਸੁਡਾਨ ਆਈ ਰੀਲੀ ਥੋਟ ਇਟ ਵਾਸ ਇਜੀਪਟ ਵੈਰੀ ਗੁੱਡ ਬਿਲਕੁਲ ਸਹੀ ਜਵਾਬ ਸੁਡਾਨ ਚ 220 ਪਿਰਾਮਿਡਸ ਨੇ ਤੇ ਇਜੀਪਟ ਚ 118 ਓਕੇ ਸੋ ਵੈਰੀ ਗੁੱਡ ਮੈਂ ਸਾਊਥ ਅਫਰੀਕਾ ਕਹਿਣ ਲੱਗਾ ਮੈਂ ਵੇਖੇ ਮੈਂ 2-4 ਸਾਊਥ ਅਫਰੀਕਾ ਵੇਖੇ ਨਾ ਮੈਂ ਸਾਊਥ ਅਫਰੀਕਾ ਕਹਿਣ ਲੱਗਾ ਵੈਰੀ ਗੁੱਡ ਜੀ 5 ਪੁਆਇੰਟਸ ਅਗਲਾ ਸਵਾਲ ਇੱਕ ਕ੍ਰਿਕਟ ਟੀਮ ਦੇ ਵਿੱਚ ਕਿੰਨੇ ਪਲੇਅਰ ਹੁੰਦੇ ਨੇ ਮੇਰੇ ਕੋਲ ਮੇਰੇ ਪਹਿਲੇ ਮੇਰਾ ਸਵਾਲ ਖਤਮ ਹੋਣ ਤੋਂ ਪਹਿਲਾਂ ਜਾਂ ਜੋ ਜੀ ਤੁਸੀਂ ਬਜ਼ਰ ਉਹ ਮੈਨੂੰ ਪਤਾ ਮੈਂ ਝੂਠ ਨਹੀਂ ਬੋਲਦਾ ਯਾਰ ਤੁਹਾਨੂੰ ਪਤਾ ਸਰ ਜੀ ਮੇਰਾ ਪਹਿਲੇ ਆਪਕੋ ਵੀ ਪਤਾ ਮੇਰਾ ਪਹਿਲੇ ਦੱਬਿਆ ਚਲੋ ਚਲੋ ਆਣ ਦੋ ਜੱਜ ਜੀ ਚਲੋ ਮੇਰਾ ਸਵਾਲ ਖਤਮ ਹੋਣ ਤੋਂ ਪਹਿਲਾਂ ਉਹਨਾਂ ਨੇ ਬਜ਼ਰ ਦੱਬਿਆ ਮਤਲਬ ਉਹ ਸਵਾਲ ਚੋਂ ਆਊਟ ਨਹੀਂ ਹਾਂ ਨਹੀਂ ਰੂਲਸ ਦੇ ਅਕੋਰਡਿੰਗ ਸਵਾਲ ਖਤਮ ਹੋਣ ਤੋਂ ਪਹਿਲਾਂ ਨਹੀਂ ਨਹੀਂ ਸਹੀ ਗੱਲ ਹੈ ਕਿੰਨੇ ਹੁੰਦੇ ਨੇ ਮੈਂ ਉਦੋਂ ਨੱਪਿਆ ਕਿੰਨੇ ਤੇ ਸੀਗਾ ਤੁਸੀਂ ਬਜ਼ਰ ਦੱਬਤਾ ਸੀਗਾ ਸਰ ਜੀ ਸਹੀ ਗੱਲ ਹੈ ਉਹ ਸਹੀ ਗੱਲ ਬੋਲ ਰਹੇ ਨੇ ਯਾਰ ਕ੍ਰਿਕਟ ਵਾਲੇ ਨੇ ਸੈਕਿੰਡ ਤੇ ਤੁਸੀਂ ਦਬਿਆ ਸੀ ਨਹੀਂ ਉਹਨਾਂ ਨੇ ਦਬਾਇਆ ਸੈਕਿੰਡ ਤੇ ਚਲੋ ਬੋਲ ਦਿਓ ਆਪ 13 ਹੁੰਦੇ ਮੈਂ ਨਹੀਂ ਦਬਾਇਆ ਸੈਕਿੰਡ ਚਲੋ ਤੁਸੀਂ ਬੋਲ ਦਿਓ 13 ਹੁੰਦੇ ਤੁਹਾਡੇ ਆਪਸ਼ਨਸ ਨੇ ਹਾਂ 9 11 ਜਾਂ 14 11 ਸਹੀ ਜੀ ਇਹਦਾ ਮੈਂ ਵੈਰੀ ਗੁੱਡ ਕਹਤਾ ਸੀ ਉਫ ਉਸਕੇ ਹੋਤੇ ਹੈ ਸੌਕਰ ਕੇ ਹੋਤੇ ਹੈ 11 ਸੌਕਰ ਦੇ ਹੁੰਦੇ ਹੈ 11 ਨਹੀਂ ਸੱਚੀ ਮੇਰਾ ਸਹੀ ਥਾ ਨਾ ਹਾਂ ਜਿਹੜੇ ਖੇਡਦੇ ਨੇ ਬੇਸਿਕਲੀ ਤੇ ਇਸ ਰਾਉਂਡ ਦਾ ਲਾਸਟ ਸਵਾਲ ਸਕਰੀਨ ਤੇ ਹੋਏਗਾ ਫਿਰ ਤੋਂ ਇਹਦੇ ਵਿੱਚ ਤੁਹਾਨੂੰ ਇੱਕ ਡਿਸ਼ ਦਿਖਾਈ ਜਾਊਗੀ ਤੁਸੀਂ ਉਸ ਡਿਸ਼ ਤੇ 5 ਇਨਗਰੀਡੀਐਂਟਸ ਦੱਸਣੇ ਨੇ ਕਿ ਉਹ ਡਿਸ਼ ਕਿਹੜੇ 5 ਇਨਗਰੀਡੀਐਂਟਸ ਨੂੰ ਮਿਲ ਕੇ ਬਣਦੀ ਹੈ ਸੇਮ ਰੂਲਸ ਨੇ 30 ਸੈਕਿੰਡਸ ਦਾ ਟਾਈਮ ਮਿਲੇਗਾ ਤੇ ਸਿਰਫ ਇੱਕੋ ਹੀ ਪਲੇਅਰ ਖੇਡ ਸਕਦਾ ਹੈ ਜਿਹੜਾ ਫਸਟ ਤੇ ਬਜ਼ਰ ਦੱਬੇਗਾ ਤੇ ਉਹ ਡਿਸ਼ ਹੈ ਹਰੀਸ਼ੀ ਓ ਯੈਸ ਐਚ ਕਿਹੜੇ ਕਿਹੜੇ 5 ਇਨਗਰੀਡੀਐਂਟਸ 10 ਹਾਂਜੀ 9 8 7 6 5 4 6 ਹਰੀ 2 ਇੱਕ ਤਾਂ ਐਚ ਹੁੰਦਾ ਹੈ ਜੀ ਨਾਰੀਅਲ ਹਾਂਜੀ 0 ਇੱਕ ਐਚ ਹੁੰਦਾ ਹੈ ਜੀ ਦਾਲ 1 2 3 ਇੱਕ ਐਚ ਹੁੰਦੀ ਹੈ ਸਬਜ਼ੀ ਇੱਕ ਐਚ ਹੁੰਦਾ ਪਾਣੀ ਇੱਕ ਐਚ ਹੁੰਦੀ ਹੈ ਹਰੀ ਮਿਰਚ ਇੱਕ ਐਚ ਹੁੰਦੀ ਹੈ ਕਾਲੀ ਮਿਰਚ ਇੱਕ ਐਚ ਹੁੰਦੀ ਹੈ ਹਰਾ ਪੱਤਾ ਕੇਲੇ ਦਾ ਪੱਤਾ ਔਰ ਹਾਂ 6 ਅਕਤੂਬਰ ਨੂੰ ਆ ਰਹੀ ਹੈ ਫਿਲਮ ਤੋਂ ਪਲੀਜ਼ ਸਿਨੇਮਾ ਵਿੱਚ ਹੌਲ ਜਾਓ ਔਰ ਹੱਸ ਕੇ ਵਾਪਸ ਆਓ ਅੱਛਾ ਮੈਨੂੰ ਇਹ ਪਤਾ ਲੱਗਿਆ ਲਾਸਟ ਟਾਈਮ ਜਦੋਂ ਹਰੀਸ਼ ਜੀ ਤੁਸੀਂ ਤੁਹਾਡੇ ਨਾਲ ਮੁਲਾਕਾਤ ਹੋਈ ਸੀ ਤਾਂ ਸਾਨੂੰ ਇਹ ਪਤਾ ਲੱਗਿਆ ਸੀ ਕਿ ਹਰੀਸ਼ ਜੀ ਬਹੁਤ ਘੱਟ ਬੋਲਦੇ ਨੇ ਸੈੱਟ 'ਤੇ ਰੀਅਲੀ ਸੱਚ ਹੈ ਜ਼ਿਆਦਾ ਬੋਲ ਰਹੇ ਹੈ ਆਪ ਬਜ਼ਰ ਦਬਾ ਕੇ ਹਰੀਸ਼ ਜੀ ਦੱਸੋ ਉਹ ਸੈੱਟ ਦੀ ਗੱਲ ਕਰ ਰਹੇ ਹਾਂ ਹਾਂ ਨਹੀਂ ਉਹ ਐਸੇ ਕੁਝ ਨਹੀਂ ਬਹੁਤ ਮਜ਼ਾ ਆਇਆ ਉਸਕੇ ਸਾਥ ਕੰਮ ਕਰਨੇ ਮੇਂ आई थिंक हमारा पहले दिन हम गाने ही शूट कर रहे थे रेशम दी गुद्दी और वहाँ ही पता चला कि यार हमारी केमिस्ट्री बहुत अच्छा है और आगे भी सेट के टाइम पे भी क्योंकि मेरी पंजाबी बहुत कमज़ोर है उन्होंने बहुत मदद किया जनजोत सर जी और हरीश जी दोनों बहुत बहुत मदद किए मेरे तो मुझे नहीं लगता वो कट बोलते हैं बहुत बोलते हैं आई थिंक अगर आप टॉपिक्स चूज करते हैं ਠੀਕ ਸੇ ਨਾ ਤੋ ਸਰ ਜੀ ਬਹੁਤ ਬਾਤ ਕਰਦੇ ਹੈ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਹਨਾਂ ਦੇ ਨਾਲ ਬੜਾ ਕਮਾਲ ਅੱਛਾ ਪੰਜਾਬੀ ਕਿਵੇਂ ਸਿਖਾਈ ਇਹਨਾਂ ਨੂੰ ਐਕਚੁਅਲੀ ਇਹ ਬਹੁਤ ਮੈਂ ਸੱਚੀ ਦੱਸਾਂ ਜੋ ਮੇਰੀ ਆਬਜ਼ਰਵੇਸ਼ਨ ਹੈ ਨਾ ਬਾਰੇ ਇਹ ਬਹੁਤ ਮਿਹਨਤੀ ਕੁੜੀ ਹੈ ਇਹਨੇ ਆਪਣੇ ਸਾਰੇ ਡਾਲੋ ਕਿਉਂਕਿ ਦੇਖੋ
ਹੁਣ ਮੈਂ ਕਿਸੇ ਹੋਰ ਲੈਂਗੁਏਜ ਦੀ ਫਿਲਮ ਕਰਦਾ ਫਰਜ਼ ਕਰ ਲੈਂਦੇ ਇੰਗਲਿਸ਼ ਫਿਲਮ ਕਰਦਾ ਮੈਂ ਮੇਰੇ ਲਈ ਵੀ ਔਖਾ ਹੋਊਗਾ ਅਤੇ ਇਹਨਾਂ ਨੇ ਬੜੀ ਮਿਹਨਤ ਕੀਤੀ ਆਪਣੇ ਡਾਇਲੋਗਸ ਲਿਖਦੇ ਸੀ ਪਹਿਲਾਂ ਫਿਰ ਉਹਨਾਂ ਨੂੰ ਯਾਦ ਕਰਦੇ ਸੀ ਰੱਟਾ ਮਾਰਦੇ ਸੀ ਸੋ ਦੈਟ ਕਿਤੇ ਵੀ ਕੋਈ ਰੀਟੇਕ ਨਾ ਹੋਵੇ ਇਹਨਾਂ ਦੇ ਕਰਕੇ ਵੀ ਟਾਈਮ ਨਾ ਜ਼ਾਇਆ ਹੋਵੇ ਬਹੁਤ ਇੰਟੈਲੀਜੈਂਟ ਅਤੇ ਬਹੁਤ ਮਿਹਨਤੀ ਕੁੜੀ ਹੈ ਸਭ ਤੋਂ ਪਹਿਲਾਂ ਕੌਣ ਪਹੁੰਚਦਾ ਸੀਗਾ ਤੁਹਾਡੇ 'ਚ ਜਨਜੋਤ ਭਾਜੀ ਉਹਨਾਂ ਤਾਂ ਬਤੌਰ ਡਾਇਰੈਕਟਰ ਪਹੁੰਚਣਾ ਹੀ ਪੈਣਾ ਸੀਗਾ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਹੈ ਤੁਸੀਂ ਪਹਿਲਾਂ ਚੱਲ ਮੇਰਾ ਪੁੱਤ ਵਰਗੀਆਂ ਫਿਲਮਾਂ ਡਾਇਰੈਕਟ ਕੀਤੀਆਂ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ ਮੈਂ ਇੱਕ ਨਵੀਂ ਜੋੜੀ ਨਾਲ ਕੰਮ ਕੀਤਾ ਹਰੀਸ਼ ਭਾਈ ਨਾਲ ਤਾਂ ਪਹਿਲੇ ਵੀ ਕੰਮ ਕੀਤਾ ਸੋ ਮੈਨੂੰ ਬੜਾ ਵਧੀਆ ਲੱਗਾ ਅਮਾਰਾ ਨੂੰ ਮੈਂ ਬਹੁਤ ਚਿਰ ਤੋਂ ਫੋਲੋ ਕਰ ਰਿਹਾ ਸੀ ਰਾਜਮਾ ਚਾਵਲ ਇਹਨਾਂ ਦੀ ਫਿਲਮ ਆਈ ਸੀ ਅਤੇ ਉਦੋਂ ਮੇਰੇ ਮਾਇੰਡ ਸੀਗਾ ਯਾਰ ਕੁੜੀ ਵਧੀਆ ਮਤਲਬ ਪੰਜਾਬੀ ਫਿਲਮਾਂ ਲਈ ਇਹ ਫੇਸ ਬਹੁਤ ਵਧੀਆ ਮੈਂ ਉਦੋਂ ਤੋਂ ਫੋਲੋ ਕਰ ਰਿਹਾ ਸੀ ਨਿਰਮਲ ਰਿਸ਼ੀ ਮੈਮ ਨਾਲ ਫਿਲਮ ਸੀ ਸੋ ਇਸ ਫਿਲਮ 'ਚ ਮੌਕਾ ਲੱਗਾ ਮੈਨੂੰ ਲੱਗਿਆ ਕਿ ਇਹਨਾਂ ਨੂੰ ਲੈਣਾ ਚਾਹੀਦਾ ਫਿਰ ਅਸੀਂ ਵਿਦ ਕੋਰ ਟੀਮ ਦੇ ਨਾਲ ਡਿਸਕਸ ਕੀਤਾ ਕਿ ਆਹ ਫੇਸ ਆ ਵਧੀਆ ਹੋ ਸਕਦਾ ਕਿਉਂਕਿ ਸਾਨੂੰ ਫਿਲਮ ਦੇ ਵਿੱਚ ਫਰੈਸ਼ਨੈਸ ਚਾਹੀਦੀ ਸੀ ਹਰ ਪੱਖੋਂ ਚਾਹੇ ਤੁਸੀਂ ਆਡੀਓ ਸਾਰੇ ਸੁਣ ਲਓ ਚਾਹੇ ਵਿਜੂਅਲਸ ਫਿਲਮ ਦੇ ਦੇਖ ਲਓ ਅਤੇ ਇਹ ਜੋੜੀ ਵੀ ਨਵੀਂ ਆ ਜੋ ਲੋਕਾਂ ਨੂੰ ਅਸੈਪਟ ਹੋ ਗਈ ਆ ਰੇਸ਼ਮ ਦੀ ਗੁੱਡੀ ਗਾਣਾ ਪਹਿਲਾਂ ਛੱਡਣ ਦਾ ਕਾਰਨ ਹੀ ਇਹੀ ਸੀ ਕਿ ਲੋਕ ਅਸੈਪਟ ਕਰ ਲੈਣ ਇਸ ਜੋੜੀ ਨੂੰ ਫੇਰ ਟ੍ਰੇਲਰ ਦੇਖਣ ਸੋ ਮੈਨੂੰ ਬੜਾ ਵਧੀਆ ਐਕਸਪੀਰੀਅੰਸ ਰਿਹਾ ਅਤੇ ਮੈਂ ਇਹਨੇ ਮੈਨੂੰ ਪ੍ਰੋਮਿਸ ਕੀਤਾ ਮਾਇਰਾ ਨੇ ਮੈਂ ਅਗਲੀ ਫਿਲਮ ਦੇ ਵਿੱਚ ਪੰਜਾਬੀ ਆਪ ਡਬ ਕਰਾਂਗੀ ਜੀ ਅਤੇ ਹੁਣ ਜਿਹੜੇ ਪੁਆਇੰਟਸ ਨੇ ਕੁਝ ਇਸ ਤਰ੍ਹਾਂ ਨੇ ਜਿਵੇਂ ਕਿ ਤੁਹਾਨੂੰ ਤੁਹਾਡੇ ਪੁਆਇੰਟਸ ਬਾਰੇ ਪਤਾ ਹੈ ਦੱਸਿਓ ਮੈਂ ਨਾ ਦੱਸਾਂ ਹਾਂ ਨਾ ਹੀ ਦੱਸਿਓ ਅਮਾਇਰਾ ਜੀ ਤੁਹਾਨੂੰ ਮਿਲੇ ਨੇ 15 ਪੁਆਇੰਟਸ ਡੈਲਪ ਲਈ ਯੈਸ ਅਤੇ ਹਰੀਸ਼ ਜੀ ਤੁਹਾਨੂੰ ਮਿਲੇ ਨੇ 20 ਪੁਆਇੰਟਸ ਵੈਰੀ ਗੁੱਡ ਤੁਹਾਡੇ ਸਾਰਿਆਂ ਦੇ ਫੋਨ ਤੁਹਾਡੇ ਕੋਲ ਨੇ ਹਰੀਸ਼ ਜੀ ਤੁਸੀਂ ਕਿਸੇ ਨਾਲ ਵੀ ਗੱਲਬਾਤ ਨਹੀਂ ਕਰ ਸਕਦੇ ਕਿਸੇ ਨਾਲ ਗੱਲ ਨਹੀਂ ਕਰ ਰਹੇ ਠੀਕ ਹੈ ਜੀ ਤੇ ਹੁਣ ਜਿਹੜਾ ਟਾਸਕ ਹੈ ਤੁਸੀਂ ਇਸ ਟਾਸਕ ਦੇ ਵਿੱਚ ਆਪਣੇ ਕਿਸੇ ਵੀ ਫਰੈਂਡ ਨੂੰ ਕਾਲ ਕਰਕੇ ਉਹਨਾਂ ਦੇ ਮੂੰਹੋਂ ਟਾਈਮ ਟਾਈਮ ਦੀ ਗੱਲ ਬੁਲਵਾਉਣਾ ਹੈ ਅਤੇ ਤੁਹਾਡਾ ਟਾਈਮ ਸ਼ੁਰੂ ਹੁੰਦਾ ਹੈ ਨਾਓ ਅਤੇ ਇਹ ਟਾਸਕ ਕੰਪਲੀਟ ਕਰਨ 'ਤੇ ਤੁਹਾਨੂੰ 30 ਪੁਆਇੰਟਸ ਮਿਲਣਗੇ ਕਿਆ ਕਰਨਾ ਹੈ ਟਾਈਮ ਟਾਈਮ ਦੀ ਗੱਲ ਬੁਲਵਾਉਣਾ ਹੈ ਕਿਹਨੂੰ ਫਿਰ ਅੱਛਾ ਬੋਲੀ ਟਾਈਮ ਟਾਈਮ ਦੀ ਗੱਲ ਹੈ ਯਾਰੋ ਭਾਜੀ ਬੋਲੋ ਟਾਈਮ ਟਾਈਮ ਦੀ ਗੱਲ ਹੈ ਯਾਰੋ ਥੈਂਕ ਯੂ ਯਾਰ ਬੋਲੇ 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 ਭਾਜੀ ਬੋਲੋ ਟਾਈਮ ਟਾਈਮ ਦੀ ਗੱਲ ਹੈ ਯਾਰੋ ਇਹਨੂੰ ਦੇਖੋ ਮੈਂ ਬੋਲੋ ਬੋਲੋ ਜਲਦੀ ਨਹੀਂ ਉਠਾ ਰਹੇ ਮੈਂ ਇਤਨੀ ਗਾਲੀ ਦੇ ਲਈ ਮੈਂ ਬਾਲੇ ਹੋ ਗਿਆ ਓਕੇ ਬਾਏ ਹਮਾਰੇ ਤੁਹਾਡਾ ਕੀ ਫੋਨ ਨਹੀਂ ਚੱਕਿਆ ਫੋਨ ਹੀ ਨਹੀਂ ਉਠਾ ਰਹੇ ਟਾਈਮ ਦੀ ਗੱਲ ਹੈ ਯਾਰੋ ਰੱਖ ਦੇ ਫੋਨ ਓਏ ਹੋਏ ਇਹਦੇ ਚ ਤਾਂ ਮੈਨੂੰ ਸੱਚੀ ਉਮੀਦ ਸੀਗੀ ਮੈਨੂੰ ਵੀ ਉਮੀਦ ਸੀ ਲੇਕਿਨ ਇਹ ਸਿਰਫ ਜਿਵੇਂ ਕਿ ਸਿਰਫ ਇੱਕੋ ਹੀ ਬੰਦਾ ਜਿਹਨੂੰ ਪੁਆਇੰਟਸ ਮਿਲਣਗੇ ਸੈਕਿੰਡ ਵੈਰੀ ਗੁੱਡ ਸਭ ਤੋਂ ਪਹਿਲਾਂ ਬੁਲਵਾ ਕੇ ਟਾਈਮ ਟਾਈਮ ਦੀ ਗੱਲ 30 ਪੁਆਇੰਟਸ ਸਿੱਧਾ ਸਿੱਧਾ ਇਹਨਾਂ ਨੂੰ ਮਿਲਦੇ ਨੇ ਵੈਲ ਪਲੇਡ ਚਲੋ ਹੁਣ ਹੈ ਵਾਰੀ ਪੋਲੀਵੁੱਡ ਕੁਇਜ਼ ਦੀ ਪੰਜਾਬੀ ਸਿਨੇਮਾ ਬਾਰੇ ਇਹਦੇ ਚ ਵੀ 8 ਸਵਾਲ ਪੁੱਛੇ ਜਾਣਗੇ ਤੇ ਹਰ ਸਹੀ ਜਵਾਬ ਤੇ ਤੁਹਾਨੂੰ 10 ਪੁਆਇੰਟਸ ਮਿਲਣਗੇ ਓਕੇ ਠੀਕ ਹੈ ਜੀ ਤੇ ਤੁਹਾਡਾ ਪਹਿਲਾ ਸਵਾਲ ਹੈ ਹਾਂਜੀ ਇਹ ਸਾਰੇ ਬਜ਼ਰ ਵਾਲੇ ਨੇ ਤੇ ਤੁਹਾਡਾ ਪਹਿਲਾ ਸਵਾਲ ਹੈ ਸੰਗਦੀ ਸੰਗਦੀ ਤੇ ਜੱਟਾਂ ਦੇ ਮੁੰਡੇ ਸੌਂਗ 'ਚ ਨਿਮਰਤ ਖਹਿਰਾ ਦੇ ਨਾਲ ਕਿਸ ਮੇਲ ਆਰਟਿਸਟ ਦੀ ਆਵਾਜ਼ ਹੈ ਤੁਹਾਡੇ ਆਪਸ਼ਨਸ ਨੇ ਜਿਵੇਂ ਕਿ ਪਹਿਲਾਂ ਤੁਸੀਂ ਬਜ਼ਰ ਦੱਬਿਆ ਤੇ ਤੁਹਾਡੇ ਆਪਸ਼ਨਸ ਨੇ ਅਮਰਿੰਦਰ ਗਿੱਲ ਤਰਸੇਮ ਜੱਸੜ ਜਾਂ ਅੰਮ੍ਰਿਤਮਾਨ ਪਹਿਲਾਂ ਜਵਾਬ ਤੁਹਾਨੂੰ ਦੇਣ ਦਾ ਮੌਕਾ ਮਿਲੇ ਤਰਸੇਮ ਜੱਸੜ ਅੰਮ੍ਰਿਤਮਾਨ ਸਹੀ ਜਵਾਬ ਮੈਂ ਕਹਿੰਦਾ ਇਹਨੂੰ ਪੰਜਾਬੀ ਨਹੀਂ ਆਉਂਦੀ ਦੱਸੋ ਤੇ ਆਪਾਂ ਅਗਲੇ ਸਵਾਲ ਵੱਲ ਵੱਧਦੇ ਹਾਂ 10 ਪੁਆਇੰਟਸ ਜਿਵੇਂ ਕਿ ਤੁਹਾਨੂੰ ਮਿਲ ਚੁੱਕੇ ਨੇ ਅਗਲਾ ਸਵਾਲ ਇਹਨਾਂ 'ਚੋਂ ਕਿਹੜਾ ਆਰਟਿਸਟ ਹੈ ਜੋ ਭਾਜੀ ਇਨ ਪ੍ਰੋਬਲਮ ਮੂਵੀ ਵਿੱਚ ਨਹੀਂ ਸੀ ਸਰ ਜੀ ਕਥਾ ਤੇ ਤੁਹਾਡੇ ਆਪਸ਼ਨਸ ਨੇ ਅਕਸ਼ੈ ਕੁਮਾਰ ਓਮ ਪੁਰੀ ਜਾਂ ਨੀਰੂ ਬਾਜਵਾ ਨੀਰੂ ਬਾਜਵਾ ਵੈਰੀ ਗੁੱਡ ਐਸੇ ਦੇ ਨਾਲ ਹੀ 10 ਪੁਆਇੰਟਸ ਨਾਲ ਖਾਤਾ ਖੁੱਲ ਚੁੱਕਿਆ ਹੈ ਫਾਈਨਲੀ ਵੈਰੀ ਗੁੱਡ ਤਾੜੀਆਂ ਹੋ ਜਾਂਦੀ ਨਹੀਂ ਨਹੀਂ ਮੈਂ ਸਹੀ ਗੱਲ ਮੈਨੇ ਵੀ ਬੋਲਾ ਆਪਣੇ ਪਹਿਲੇ ਬਜਾ ਦਿਆ ਤੇ ਹੁਣ ਇਹ ਰਿਹਾ ਤੁਹਾਡਾ ਅਗਲਾ ਸਵਾਲ ਕਿਹੜੀ ਮੂਵੀ ਦੇ ਵਿੱਚ ਮੂਵੀ ਦਾ ਲੀਡ ਕੈਰੈਕਟਰ ਬਲਾਈਂਡ ਹੋ ਜਾਂਦਾ ਹੈ ਇਹ ਸਵਾਲ ਦੋਨਾਂ ਨੇ ਸਵਾਲ ਕਰ ਮੈਨੇ ਮੈਨੇ ਪਹਿਲੇ ਦਬਾ ਆਪਕੋ ਵੀ ਪਤਾ ਨਹੀਂ ਨਹੀਂ ਆਪਣੇ ਬਲਾਈਂਡ ਕੈਰੈਕਟਰ ਬੋਲ ਦਿਆ ਤਾਂ ਮੈਨੇ ਦਬਾ ਦਿਆ ਬਲਾਈਂਡ ਕੈਰੈਕਟਰ ਸੁਣ ਕੇ ਬਲਾਈਂਡ ਤੇ ਹਾਂ ਹਾਂ ਦੋਨਾਂ ਨੇ ਨਪਿਆ ਮੈਂ ਬਲਾਈਂਡ ਹੋ ਜਾਂਦਾ ਐ ਐ ਨਹੀਂ ਕੈਰੈਕਟਰ ਨਹੀਂ ਕੈਰੈਕਟਰ ਹਾਂ ਇਹ ਵੀ ਮਤਲਬ ਬਾਕੀ ਸੀਗਾ ਹਾਂ ਤੇ ਤੁਹਾਨੂੰ ਜਵਾਬ ਦੇਣ ਦਾ ਮੌਕਾ ਮਿਲੇਗਾ ਬਲਾਈਂਡ ਦੇ ਅੱਗੇ ਬੋਲੋ ਤੁਸੀਂ ਮੈਂ ਸਵਾਲ ਪੂਰਾ ਤੁਹਾਡੇ
ਤੁਹਾਡੇ ਆਪਸ਼ਨਸ ਨੇ ਜਿਵੇਂ ਕਿ ਦੋਨੋਂ ਤੋਂ ਨਹੀਂ ਪੂਰਾ ਮੈਂ ਤੁਹਾਨੂੰ ਮੈਂ ਬਿਨਾਂ ਆਪਸ਼ਨ ਤੋਂ ਚੁੱਕ ਲਓ ਨਾ ਹਾਂ ਮੈਂ ਬ੍ਰਾਈਨ ਮੈਂ ਬਿਨਾਂ ਆਪਸ਼ਨ ਤੋਂ ਕਿਉਂਕਿ ਉਹ ਅੱਛਾ ਸੁਣੋ ਆਵਾਜ਼ ਬਿਨਾਂ ਆਪਸ਼ਨ ਤੋਂ ਦੱਸ ਦਾ ਆਨਸਰ ਨਹੀਂ ਨਹੀਂ ਜੀ ਨਹੀਂ ਨਹੀਂ ਸਰ ਜੀ ਕੋ ਜਵਾਬ ਨਹੀਂ ਦੇ ਤੇ ਤੁਹਾਡੇ ਆਪਸ਼ਨਸ ਨੇ ਕਾਲਾ ਸ਼ਾਹ ਕਾਲਾ ਮਿਸਟਰ ਐਂਡ ਮਿਸਿਸ 420 ਜਾਂ ਵਧਾਈਆਂ ਜੀ ਵਧਾਈਆਂ ਵਧਾਈਆਂ ਜੀ ਵਧਾਈਆਂ ਬਿਲਕੁਲ ਸਹੀ ਜਵਾਬ ਵੈਰੀ ਗੁੱਡ 10 ਪੁਆਇੰਟ ਕੀ ਪਹੁੰਚ ਗਿਆ ਮੈਂ ਵੈਰੀ ਗੁੱਡ ਐਵੇਂ ਨਹੀਂ ਸੂਰਜ ਕੁਮਾਰ ਯਾਦਵ ਦਾ ਫੈਨ ਬਰਾਬਰੀ ਤੇ ਆ ਜਾਣਗੇ ਇਹ ਅਗਲਾ ਸਵਾਲ ਬੀਐਨ ਸ਼ਰਮਾ ਦਾ ਪੂਰਾ ਨਾਮ ਕੀ ਹੈ ਪਹਿਲਾਂ ਪਾਸਪੋਰਟ ਮੇਰੇ ਕੋਲ ਆ ਉਹਨਾਂ ਦਾ ਪਾਸ ਤੋਂ ਪਹਿਲਾਂ ਹਰੀਸ਼ ਜੀ ਨੇ ਜਿਵੇਂ ਕਿ ਪਤਾ ਲੱਭਿਆ ਤੁਹਾਡੇ ਆਪਸ਼ਨਸ ਨੇ ਬਲਜਿੰਦਰ ਨਾਥ ਸ਼ਰਮਾ ਭੂਵਨ ਨਾਥ ਸ਼ਰਮਾ ਜਾਂ ਬਦਰੀ ਨਾਥ ਸ਼ਰਮਾ ਮੈਂ ਸੈਕਿੰਡ ਸੀ ਬਿਲਕੁਲ ਸਹੀ ਜਵਾਬ ਬਿਲਕੁਲ ਸਹੀ ਜਵਾਬ 10 ਪੁਆਇੰਟਸ ਅਗਲਾ ਸਵਾਲ ਫੇਰ ਤੋਂ ਸਕਰੀਨ ਤੇ ਹੋਏਗਾ ਅੱਛਾ ਇਹਦੇ ਵਿੱਚ ਤੁਹਾਨੂੰ ਇੱਕ ਲੈਟਰ ਦਿਖਾਇਆ ਜਾਊਗਾ ਠੀਕ ਹੈ ਜੀ ਅਲਫਾਬੈਟ ਹੋਊਗਾ ਤੇ ਉਸ ਅਲਫਾਬੈਟ ਤੋਂ ਸ਼ੁਰੂ ਹੋਣ ਵਾਲੀਆਂ ਪੰਜ ਫਿਲਮਾਂ ਦੱਸਣੀਆਂ ਨੇ ਪੰਜਾਬੀ ਸ਼ਰਮਾ ਹਿੰਦੀ ਵੀ ਬੋਲ ਸਕਦੇ ਹਾਂ ਦੋਨੋਂ ਤੇ ਇਹ ਰਿਹਾ ਤੁਹਾਡਾ ਉਹ ਅਲਫਾਬੈਟ ਨਹੀਂ ਮੈਂ ਨਹੀਂ ਮੈਂ ਲਿਖੀ ਮੈਂ ਹਰੀ ਇੱਕ ਹਰ ਕੋਈ ਕੋਈ ਯਾਰ ਇਹ ਗਲਤ ਹੈ ਇਹ ਗਲਤ ਹੈ ਨਹੀਂ ਨਹੀਂ ਅਮਾਇਰਾ ਹਾਂਜੀ ਆਰ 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 ਤਿੰਨ ਹੋ ਗਿਆ ਆਪਕੇ ਹਾਂ ਆਰ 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 ਅਗਲਾ ਸਵਾਲ ਕਰਮਜੀਤ ਅਨਮੋਲ ਦੀ ਡੈਬਿਊ ਮੂਵੀ ਕਿਹੜੀ ਜਿਵੇਂ ਕਿ ਪਹਿਲਾਂ ਤੁਸੀਂ ਬਸਰ ਦੱਬਿਆ ਤੇ ਸੈਕਿੰਡ ਤੇ ਜਨਜੋਲ ਜੀ ਨੇ ਤੇ ਤੁਹਾਡੇ ਆਪਸ਼ਨਸ ਨੇ ਜੱਟਸ ਇਨ ਗੋਲਮਾਲ ਮੇਲ ਕਰਾ ਦੇ ਰੱਬਾ ਜਾਂ ਜਿਹਨੇ ਮੇਰਾ ਦਿਲ ਲੁੱਟਿਆ ਜਿਹਨੇ ਮੇਰਾ ਦਿਲ ਲੁੱਟਿਆ ਵੈਰੀ ਗੁੱਡ 10 ਪੁਆਇੰਟਸ ਵੈਰੀ ਗੁੱਡ ਅਗਲਾ ਸਵਾਲ ਇਹਨਾਂ ਚੋਂ ਕਿਹੜਾ ਸੌਂਗ ਤਰਸੇਮ ਜੱਸੜ ਨੇ ਨਹੀਂ ਗਾਇਆ ਬਸ ਠੀਕ ਹੈ ਹੁਣ ਪਹਿਲਾਂ ਤੁਸੀਂ ਫਿਰ ਜਨਜੋਤ ਜੀ ਨੇ ਤੇ ਤੁਹਾਡੇ ਆਪਸ਼ਨਸ ਨੇ ਰੋਜ਼ ਬਡ ਆਹੀ ਗੱਲ ਜਾਂ ਰਜ਼ਾ ਯਾਰ ਇੱਕ ਬਹੁਤ ਕਾਮਨ ਨੇਮ ਆਹੀ ਗੱਲ ਵੈਰੀ ਗੁੱਡ ਵੈਰੀ ਗੁੱਡ 10 ਪੁਆਇੰਟਸ ਤੇ ਹੁਣ ਰਿਹਾ ਇਸ ਰਾਊਂਡ ਦਾ ਅਖੀਰਲਾ ਸਵਾਲ ਫਿਰ ਤੋਂ ਸਕਰੀਨ ਤੇ ਇੱਥੇ ਤੁਹਾਨੂੰ ਇੱਕ ਆਰਟਿਸਟ ਦੀ ਫੋਟੋ ਦਿਖਾਈ ਜਾਏਗੀ ਤੁਸੀਂ ਉਸ ਆਰਟਿਸਟ ਦੀਆਂ ਪੰਜ ਮੂਵੀਜ਼ ਦੱਸਣੀਆਂ ਨੇ ਵਿਦ ਇਨ 30 ਸੈਕਿੰਡਸ ਇਸ ਨੂੰ ਤੁਮ ਬਜਾਣਾ ਮੈਂ ਬਜਾਉਂਗੀ ਦੇਖ ਲਓ ਵਿਦ ਇਨ 30 ਸੈਕਿੰਡਸ ਤੇ ਉਹ ਆਰਟਿਸਟ ਨੇ ਮੇਰਾ ਸੀਗਾ ਹਾਂਜੀ ਹਾਂਜੀ ਤੁਹਾਡਾ ਟਾਈਮ ਸ਼ੁਰੂ ਹੋ ਚੁੱਕਿਆ ਹੈ ਕੀ ਹੈ ਬਦਲਜੀਤ ਦੋਸਾਂਝ ਦੀ ਪੰਜ ਫਿਲਮਾਂ ਜੱਟਨ ਜੂਲੀਅਟ 1 ਜੱਟਨ ਜੂਲੀਅਟ 2 ਸਰਦਾਰ ਜੀ 1 ਸਰਦਾਰ ਜੀ 2 ਪੰਜਾਬ 1984 ਵੈਰੀ ਗੁੱਡ ਐਸੇ ਦੇ ਨਾਲ ਹੀ 10 ਪੁਆਇੰਟਸ ਵੈਰੀ ਗੁੱਡ ਤੇ ਹੁਣ ਵਾਰੀ ਹੈ ਇਸ ਰਾਊਂਡ ਦੇ ਪੁਆਇੰਟਸ ਦੀ ਪਰ ਉਸ ਤੋਂ ਪਹਿਲਾਂ ਅੱਛਾ ਹਾਂ ਫਿਰ ਤੋਂ ਮੈਂ ਐਨੀ ਹਾਉ ਮਿੱਟੀ ਪਾਉ ਤੇ ਆਉਣਾ ਚਾਹੂੰਗੀ ਫਿਲਮ 'ਚ ਹੋਰ ਵੀ ਬਾਕਮਾਲ ਆਰਟਿਸਟ ਨੇ ਪਾਕਿਸਤਾਨੀ ਆਰਟਿਸਟ ਨੇ ਉਹਨਾਂ ਨਾਲ ਕਿਵੇਂ ਦਾ ਐਕਸਪੀਰੀਅੰਸ ਰਿਹਾ ਅਤੇ ਖਾਸ ਕਰਕੇ ਮੈਂ ਕਰਮਜੀਤ ਅਨਮੋਲ ਜੀ ਬਾਰੇ ਪੁੱਛਣਾ ਚਾਹਾਂਗੀ ਉਹਨਾਂ ਨੇ 6 ਤੋਂ 7 ਕਿਰਦਾਰ ਨਿਭਾਏ ਨੇ ਇਸ ਫਿਲਮ ਦੇ ਵਿੱਚ ਉਹਨਾਂ ਦਾ ਕਿਵੇਂ ਦਾ ਰਿਹਾ ਬਹੁਤ ਅੱਛਾ ਆਈ ਥਿੰਕ ਅਕਰਮ ਉਦਾਸ ਜੀ ਕਾ ਵੋ ਕਾਮਿਕ ਟਾਈਮਿੰਗ ਜੋ ਹੈ ਨਾ ਬਹੁਤ ਵਧੀਆ ਹੈ ਆਈ ਨੋ ਜਨਜੋਤ ਸਰ ਕੇ ਸਾਥ ਬਹੁਤ ਵਾਰ ਕੰਮ ਕਰ ਚੁੱਕੇ ਹੈ ਲੇਕਿਨ ਇਹ ਮੇਰੇ ਪਹਿਲੇ ਵਾਰ ਥਾ ਤੋ ਬਹੁਤ ਅੱਛੇ ਲੋਕ ਹੈ ਦਿਲ ਕੇ ਬਹੁਤ ਸਾਫ਼ ਇਨਸਾਨ ਹੈ ਦੋਨੋਂ ਵਿੱਕੀ ਕੋਰੋ ਜੀ ਔਰ ਅਕਰਮ ਭਾਜੀ ਤੇ ਤੁਹਾਡਾ ਐਕਸਪੀਰੀਅੰਸ ਕਿਵੇਂ ਬੜਾ ਪਿਆਰਾ ਐਕਸਪੀਰੀਅੰਸ ਰਿਹਾ ਜੀ ਮੇਰਾ ਵੀ ਉਹਨਾਂ ਨਾਲ ਅਕਰਮ ਭਾਜੀ ਹੋਰਾਂ ਉਮਰ 'ਚ ਵੀ ਵੱਡੇ ਨੇ ਤਜੁਰਬੇ 'ਚ ਵੀ ਵੱਡੇ ਨੇ ਬਟ ਉਹ ਮੈਨੂੰ ਵੀ ਭਾਜੀ ਕਹਿ ਕੇ ਸੱਦਦੇ ਨੇ ਇੰਨਾ ਅਦਬ ਇੰਨਾ ਸਤਿਕਾਰ ਇੰਨਾ ਪਿਆਰ ਦਿੰਦੇ ਆ ਐਕਚੁਲੀ ਉੱਥੋਂ ਦੇ ਲੈਂਦੇ ਪੰਜਾਬ ਦੇ ਜਿੰਨੇ ਵੀ ਕਲਾਕਾਰਾਂ ਨਾਲ ਕੰਮ ਕੀਤਾ ਸਾਰਿਆਂ ਨੇ ਹਮੇਸ਼ਾ ਬਹੁਤ ਪਿਆਰ ਦਿੱਤਾ ਬਹੁਤ ਇੱਜ਼ਤ ਦਿੱਤੀ ਹੈ ਅਤੇ ਅਸੀਂ ਬਲੈਸਡ ਹਾਂ ਕਿ ਸਾਨੂੰ ਇਹ ਮੌਕਾ ਮਿਲਦਾ ਕਿ ਅਸੀਂ ਇਕੱਠੇ ਕੰਮ ਕਰਦੇ ਹਾਂ ਐਂਟਰਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਦੇਖਣ ਵਾਲਿਆਂ ਨੂੰ ਪਿਆਰ ਕਰਨ ਵਾਲਿਆਂ ਨੂੰ ਅਸੀਂ ਸ਼ੁਕਰਗੁਜ਼ਾਰ ਹਾਂ ਸੱਚੇ ਪਾਤਸ਼ਾਹ ਦੇ ਬਾਕੀ ਇਸ ਫਿਲਮ 'ਚ ਸਾਡੇ ਕਰਮਜੀਤ ਭਾਜੀ ਹੋਰਾਂ ਨੇ ਜਿਨ੍ਹਾਂ ਨੇ 6 ਤੋਂ 7 ਕਿਰਦਾਰ ਨਿਭਾਏ ਕਮਾਲ ਇੱਕ ਤੋਂ ਇੱਕ ਵੱਧ ਕੇ ਕਮਾਲ ਕਿਰਦਾਰ ਨਿਭਾਏ ਉਹਨਾਂ ਨੇ ਬਹੁਤ ਸੋਹਣਾ ਪਰਫੋਰਮੈਂਸ ਉਹਨਾਂ ਦਾ ਬੀਐਨ ਸ਼ਰਮਾ ਸਰ ਸਾਡੇ ਨਾਲ ਨੇ ਨਿਰਮਲ ਰਿਸ਼ੀ ਮੈਡਮ ਸੀਮਾ ਕੌਸ਼ਲ ਜੀ ਪ੍ਰਕਾਸ਼ ਗਾਦੂ ਜੀ ਮੇਗਾ ਸ਼ਰਮਾ ਦੀਦਾਰ ਗਿੱਲ ਬਹੁਤ ਸਾਰੇ ਥੀਏਟਰ ਦੇ ਕਲਾਕਾਰ ਨੇ ਅਤੇ ਕਿਉਂਕਿ ਇਹ ਫਿਲਮ ਵੀ ਕੁਝ ਇਹੋ ਜਿਹੀ ਗੱਲ ਹੀ ਕਰਦੀ ਹੈ ਜਿਹੜੀ ਇੱਕ ਅਣਛੋਏ ਜਿਹੇ ਪਹਿਲੂ ਨੂੰ ਛੇੜਦੀ ਹੈ ਅਤੇ ਹਾਸੇ ਹਾਸੇ 'ਚ ਬਹੁਤ ਸੋਹਣੀ ਗੱਲ ਕਹਿ ਜਾਂਦੀ ਹੈ ਪਰਿਵਾਰਕ ਫਿਲਮ ਹੈ ਮਜ਼ਾ ਆਇਆ ਬਹੁਤ ਸੋਹਣਾ ਐਕਸਪੀਰੀਅੰਸ ਹੈ ਜਨਜੋਤ ਹੋਰਾਂ ਨਾਲ
मैं फिल्म की सी गोलक बुगनी बैंक कटुआ टू, इस तो पहला असं वैसे भी मिलते रहे हाँ, इन्हों भी बड़ा प्यार है, बहुत बहुत ईजी रहा माहौल, सारा परिवार वगू असी आपस डिस्कशन की, परफॉर्म किया, काम किया। फिर साढ़े जोड़े प्रोड्यूसर साहब ने उपकार जी, पहली बार उन्होंने बनाई है फिल्म, जनजोत भाजी तो उपकार भाजी दोवे जम्मू तो, बहुत प्यारे लोग ने, जम्मू असी जाके आए हाँ, उत्तर बहुत प्यार मिले, बहुत निघ मिले। फिर फिल्म लिखी है जस करेवाल होर ने, आपां जानते हैं जस करेवाल होर बारे। सो सारा कुल मिला के बहुत सोहना एक्सपीरियंस रहा साडा सारिआं दा एक दूजे नाल। उम्मीद करते हैं जो असी इंजॉय किया शूटिंग करते हैं वो फिल्म लोग भी करेंगे इंजॉय। बिल्कुल, मेरा फिल्म का एक्सपीरियंस सब तो वड्डी गल मेरे लिए यह सी कि जस गरेवाल भाजी की कलम चो ये फिल्म निकली आ। सो वो एक क्योंकि जस भाजी नाल मेरी काफ़ी देर तो बॉन्डिंग है, जट जेम्स बॉन्ड मेरी पहली फिल्म सी एज एन असिस्टेंट डायरैक्टर, उन्होंने पहली फिल्म सी एज अ राइटर। सो उदों तो साड़ी बॉन्डिंग आ, तो मैं चाहता सीगा कि कदों पोस्टर ते लिखिया है डायरैक्टेड बाय जनजोत एंड रिटन बाय जस गरेवाल, तो वो सब तो वध एक्साइटमेंट मेरे वास्ते वो सी। फिर जस भाजी कोल काफ़ी स्क्रिप्ट सी, आ स्क्रिप्ट असीं चूज़ की क्योंकि जस भाजी पहली बार कॉमेडी लिख रहे थे। सो कॉमेडी कदे उन्होंने सिचुएशनल कॉमेडी तो तुम बाकी फिल्मों वेखी है उन्होंने बंबू काठी वो, तो ये फुल ऑन कॉमेडी आ। सो बड़ा मज़ा आया उन्होंने, बड़ा मज़ा आया फिल्म करके कॉमेडी, क्योंकि पहली बार वो कॉमेडी कर रहे थे, पहली बार यूके जाके उन्होंने लेंदे पंजाब के आर्टिस्टों नाल मिलकर काम किया, वो बड़ा वधिया लगे। बाकी जो ओवरऑल पूरी फिल्म की गल करिए तो मैं बहुत मज़ा आया, मतलब असी जिस जगह शूट की है फिल्म ना उत्थे होटल्स भी नहीं सीगे, उत्थे जे मतलब पानी भी लैन जाना तो अद्धे पौने घंटे की ड्राइव पर सीगा मतलब, पर असी पहले सारे नूं प्रिपेयर करके गए सीगे कि असी इहो जी जगह चले हाँ, कैमरे बिहाइंड कैमरा सानूं मुश्किल आउणगियां, बट जदों फिल्म रिलीज़ होएगी या कुछ भी विजुअल बाहर आएगा सानूं लगेगा कि यार असी कुछ वधिया करके आए हाँ। सो जो फिल्म के ट्रेलर दे विच फिल्म के गाने दे विच दिख रहा, सो होटल्स नहीं सीगे तो असी घर ले सी, 1100 साल पुराना घर से एक जिथे मेल एक सारे मेल आर्टिस्ट एक घर च सीगे, सारी फीमेल आर्टिस्ट एक घर च सीगे। सो मतलब घर वर्गा माहौल सी, डायरेक्टर राइटर प्रोड्यूसर एक घर च सीगे। सो जदों साडा जी करदा सी जी अज इन्हां वल चलीए खाणा खाण, जदों साडा जी करदा सी अज निर्मल मैम नूं फोन करते मैम अज तुसीं पकाओ जी असी आ रहे हां, तो ये कदे साडे वल आ जांदे सी। सो बड़ा परिवारक माहौल रह के असी फिल्म बनाई आ। सो फिल्म की जे उदा गल करिए तो फिल्म असी बहुत रीज नाल बने, हर बंदा रीज नाल बनाउंदा, बट ये फिल्म साडे दिल दे बहुत नेड़े आ, तो 6 अक्टूबर नूं रिलीज़ हो जानी आ। तुसी सारे वेखो, साडी ये गरंटी आ कि तुसी वेख के बहुत इंजॉय करोगे तो अगे अपने फैमिली फ्रेंड्स नूं रिकमेंड भी करोगे। बिल्कुल जी, तो हुण इस राउंड तो बाद पॉइंट्स कुछ इस तरह ने, जनजोत जी तुसी पहुंचो 30 पॉइंट्स ते, वेरी गुड। अमायरा 35 लास्ट बोनस राउंड वाले, ठीक है जी, एदे विच तुहानू चार सवाल पूछे जाएंगे ते इत्थे ही पूरा पासा पलट सकता है। चारों सवाल 20 पॉइंट्स ईच ने, ठीक है जी। तो ये रहा तुहाडा पहला सवाल स्क्रीन पर, एदे विच तुहानू एक परसनैलिटी की ऑडियो सुनाई जाएगी, फिर तुसी वो ऑडियो गैस करनी है कि किस दी है। सेम रूल्स ने, 30 सैकेंड्स का टाइम मिलेगा तो सिर्फ इक्को बंदे नूं ही मौका मिलेगा जवाब देने का, ठीक है जी, जिहड़ा पहला बज़र दबेगा। तो ये रही वो ऑडियो, घरे 5 साल तो वध समां रहे सब तो पहले का पहला था, वो पहला वर्ड केड़ा कतूरा सी ना, मैं उत्थे ही ना पता सीगा। ओ पल्ला साहब बिल्कुल सही जवाब, 20 पॉइंट्स। ओ गई सीधा, आई नो इट्स ओके। हुण फिर तो स्क्रीन ते सवाल, एथे तुहानू एक मूवी दा नाम दिखाया जाऊगा उल्ट पुल्ट करके, ते तुसी ओ मूवी दा नाम गैस करना है कि केड़ी मूवी है, ते ओ मूवी है लव पंजाब। मैंने पहले मैंने बस किया पहले, हां पहला लव पंजाब, पहला मैंने बस किया पहले सर जी, मैंने बस किया पहले। 20 पॉइंट्स, वेरी गुड। ते हुण लास्ट सवाल, ते मैं पहला दसदा कि बजर दब के तुसी काली काली जी बजर दब देने हो ते पता नहीं लगदा पहला कीने, मैं दसूंगी भी हां केड़ा पहला जवाब है, बजर दब के तुसी आराम नाल काट जाओ, बट थैंक यू सर, यस हां टेंशन मेरी गलती से आप दो जीते, ठीक है जी। ए रिया लास्ट सवाल स्क्रीन ते, एदे च तुहानू एक मूवी दा स्क्रीनशॉट दिखाया जाऊगा ते तुसी ओ मूवी गैस करनी है कि केड़ी मूवी है,
ਤੇ ਉਹਦੇ ਲਈ ਵੀ ਸੇਮ ਟਾਈਮ ਤੇ ਉਹ ਮੂਵੀ ਦਾ ਸਕਰੀਨਸ਼ਾਟ ਹੈ ਹਾਂਜੀ ਪਹਿਲਾਂ ਯਾਰ ਇੱਕ ਮਿੰਟ ਹਾਂਜੀ ਕਲੀ ਜੋਟਾ ਬਿਲਕੁਲ ਸਹੀ ਜਵਾਬ ਵੈਰੀ ਗੁੱਡ ਇਸੇ ਨਾਲ ਹੀ ਜੈਕ ਜੀ ਇਹ ਪਤਾ ਨਾ ਮੈਨੂੰ ਸੱਚ ਨਹੀਂ ਇਹ ਪਤਾ ਨਾ ਤੇ ਇਸੇ ਨਾਲ ਹੀ 20 ਪੁਆਇੰਟਸ ਤੁਹਾਨੂੰ ਮਿਲਦੇ ਨੇ ਤੇ ਸਾਡੀ ਤਾਰ ਨਿਕਲੀ ਹੋਈ ਹੈ ਯਾਰ ਨਹੀਂ ਆਪਕਾ ਬਜ ਰਿਹਾ ਹੈ ਨਹੀਂ ਤੇ ਹੁਣ ਮੈਂ ਤੁਹਾਨੂੰ ਤਿੰਨਾਂ ਨੂੰ ਰਿਕਵੈਸਟ ਕਰੂੰਗੀ ਕਿ ਤੁਸੀਂ ਰਿਜ਼ਲਟਸ ਲਈ ਮੇਰੇ ਕੋਲ ਆ ਜਾਓ ਆਪਾਂ ਇੱਥੇ ਅਨਾਉਂਸ ਕਰਾਂਗੇ ਐਨੇ ਉਤਾਰ ਚੜਾ ਤੋਂ ਬਾਅਦ ਜਿਵੇਂ ਕਿ ਮੇਰੇ ਸ਼ੋਅ ਦਾ ਨਾਮ ਵੀ ਇਹ ਹੈ ਕਿ ਟਾਈਮ ਟਾਈਮ ਦੀ ਗੱਲ ਹੈ ਪਤਾ ਨਹੀਂ ਲੱਗਦਾ ਕਦੋਂ ਕਿਹਦਾ ਪਾਸਾ ਪਲਟਿਆ ਜਾਵੇ ਤੇ ਅਨਐਕਸਪੈਕਟਡ ਰਿਜ਼ਲਟਸ ਨੇ ਸਾਡੇ ਕੋਲ ਇਹੋ ਜਿਹਾ ਰਿਜ਼ਲਟ ਅੱਜ ਤੱਕ ਸਾਡੇ ਸ਼ੋਅ ਤੇ ਨਹੀਂ ਆਇਆ ਕਿ ਇੱਦਾਂ ਹੋਇਆ ਹੋਵੇ ਤੇ ਇਸੇ ਸਸਪੈਂਸ ਨੂੰ ਤੋੜਦੇ ਹੋਏ ਮੈਂ ਸਾਡਾ ਵਿਨਰ ਅਨਾਉਂਸ ਕਰਨ ਲੱਗੀ ਹਾਂ ਅੱਜ ਦੇ ਸਾਡੇ ਇਸ ਸ਼ੋਅ ਦੇ ਵਿਨਰ ਨੇ ਜੋ ਕਿ ਟਾਈ ਹੈ ਹਰੀਸ਼ ਵਰਮਾ ਜੀ ਤੇ ਜਨਜੋਤ ਸਿੰਘ ਜੀ ਵਿਦ 70 ਪੁਆਇੰਟਸ ਕਿਆ ਟਰਾਫੀ ਪਲੀਜ਼ ਆ ਜਾਓ ਭਾਜੀ ਪੜੀਓ ਟਰਾਫੀ ਥੈਂਕ ਯੂ ਸੋ ਮਚ ਤੇ ਅਮਾਇਰਾ ਜੀ ਇਟਸ ਓਕੇ ਨਹੀਂ ਨਹੀਂ ਅਸੀਂ ਸਾਰੀ ਸਾਂਝੀ ਕਰਾਂਗੇ ਆ ਜਾ ਆ ਜਾ ਗੜੀ ਆ ਜਾ ਅਮਾਇਰਾ ਆ ਜਾ 55 ਪੁਆਇੰਟਸ ਤੂੰ ਬੰਬੇ ਜਾ ਕੇ ਕਹਿੰਗੀ ਹੈ ਤੇ ਹੁਣ ਦੋ ਬੋਲ ਤੁਹਾਡੀ ਜਿੱਤ ਦੇ ਲਈ ਵਾਰੀ ਵਾਰੀ ਉਹ ਕਹਿੰਦੇ ਨਾ ਟਾਈਮ ਟਾਈਮ ਦੀ ਗੱਲ ਆ ਯਾਰੋ ਅੱਜ ਨਹੀਂ ਤੇ ਕੱਲ ਆ ਯਾਰੋ ਸਾਰੇ ਰਲ ਕੇ ਨਾਲ ਮੇਰੇ ਖੁਸ਼ੀ ਦਾ ਇਹ ਗੀਤ ਗਾਓ ਐਨੀ ਹਾਓ ਮਿੱਟੀ ਤੇ ਖਾਓ ਤੁਸੀਂ ਬਿਲਕੁਲ ਟਾਈਮ ਟਾਈਮ ਦੀ ਗੱਲ ਆ ਯਾਰੋ ਮੁਸ਼ਕਿਲ ਹੈ ਤਾਂ ਹੱਲ ਆ ਯਾਰੋ ਸੋ ਸਾਡਾ ਹੱਲ ਵੀ ਹੋ ਗਿਆ ਪਹਿਲੇ ਰਾਊਂਡ 'ਚ ਮੈਨੂੰ ਲੱਗਦਾ ਮੈਂ ਪਤਾ ਹੀ ਹੈ ਸਾਰਿਆਂ ਨੂੰ ਸੋ ਥੈਂਕ ਯੂ ਪਟਾਰਾ ਥੈਂਕ ਯੂ ਸੋ ਮਚ ਇਹ ਰਿਲੀਜ਼ ਤੋਂ 4-5 ਦਿਨ ਪਹਿਲੇ ਕਾਫੀ ਪ੍ਰੈਸ਼ਰ ਹੁੰਦਾ ਤੁਸੀਂ ਆ ਸਾਡਾ 1.5-2 ਘੰਟੇ ਦਾ ਪ੍ਰੈਸ਼ਰ ਮਾਈਂਡ 'ਚੋਂ ਕਾਫੀ ਰਿਲੀਜ਼ ਕੀਤਾ ਥੈਂਕ ਯੂ ਸੋ ਮਚ ਅਤੇ 6 ਅਕਤੂਬਰ ਨੂੰ ਫਿਲਮ ਤੁਸੀਂ ਪਲੀਜ਼ ਦੇਖੋ ਸਾਰੇ ਐਨੀ ਹਾਓ ਮਿੱਟੀ ਪਾਓ ਇਹ ਸਾਡੇ ਵਿਨਰਸ ਲਈ ਸਰਪ੍ਰਾਈਜ਼ ਇਹ ਤਾਂ ਲੜਾਈ ਹੈ ਹੈਂਪਰ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਸੋ ਮਚ